इस प्यो दे मूहों दर्द के कारण आवाज़ नहीं निकल रही, पर वह अपने बच्चे नू हले भी चीक चीक के रो रो के कहता है कि पुत्ता वापस आ जा, वापस आ जाओ। इस प्यो ने एक नहीं सगो दोहां पुत्तां दा अजिहा हाल होया जिसनू सुन के तुहाडे भी होश उड जाणगे। 20 साल का जवान मुंडा जिसने प्यो का सहारा बनना सी, उसकी मृतक देह ते सेहरा बन के अज मां ने उसनू किवें तोरिया होना, यह तुसी सोच ही सकते हो। दूसरे पासे एक होर मुंडा जिसकी उम्र 16 साल की है, वह भी हस्पताल दे विच जिंदगी दे लई जंग लड़ रहा है। हालत अजिही गंभीर है कि किसी दियां भी आसां टुट जाण। इधर प्यो दे मन ते बीत रहा यह दुख दर्द जिसनू की देख के पिंड वाले इकट्ठे होके रोंदे कुरलाउंदे नज़र आए। रिश्तेदारां दे कोल कोई जवाब नहीं जिस दे नाल ओह इस प्यो नूं तसल्ली दे सकन। जिस घर दे विचों जवान मुंडा चला जावे उस घर दे हालात इन्ने ज़्यादा डरा देण वाले हो जाते ने कि देखे नहीं जाते। सारी उम्र मेहनत मुशक्कत करके बच्चियां नूं इस प्यो दे वल्लों पालिया गया, पर जो ही बच्चे इस दुनिया दे विच जदों ना रहन तां बहुत ही ज़्यादा तकलीफ हुंदी है। रोंदे कुरलांदे पिता दे हंजू अते गल्लां सुनियां नहीं जांदियां, पर फिर भी ओह अपने पुत नूं रो रो के कह रहे ने कि पुत्ता वापस आ जा। दूजे पासे मां दे वल्लों भी जदों पुत दे सेहरा बन्निया गया तां इह देख के सारे पिंड वाले ही रो पए। एक खबर सामने आ रही है तरन तारण जिले के पिंड बामणी वाला तो, जिथे कि कोई शक्की जहरीली चीज़ खाते जाने तो बाद तिने नौजवानों की हालत बिगड़ी। आपस के तीनों भरा ही लगते ने, एक भूआ का दूजा मामे के दो पुत सी जिन्हों तरन तारण के हस्पताल के ले जाया गया, जिथे कि एक 20 साल नौजवान उत्थे ही खत्म हो गया, जदों की दो की हालत अजिही है कि उन्होंने हालात भी घरदियों तो देखे नहीं जाते। आखिरकार इन्हों नौजवानों के अंदर जहरीली पदार्थ किस खाने राही गया, यह हाले सब कुछ जांच का विषय बनया हुआ है। पिंड वालों का कहना है कि जल्द तो जल्द इस गल की रिपोर्ट बननी चाहिए है कि इन्होंने नाल वापरिया की है। फिलहाल हुण तक यह पता नहीं लग सकिया। हालांकि जिसकी जान चली गई उस ओह नौजवान पिंड जवंदा कला का रहन वाला है, जिसका कि संस्कार भी कर दिता गया। प्राप्त जानकारी के मुताबिक पिंड जवंदा कला निवासी गुरसेवक सिंह अते गुरप्रीत सिंह पुत्र कुलविंदर सिंह अपनी भूआ के पिंड बामणी वाला विखे गया होया सी। दोवें अपनी भूआ के पुत्र अजय के नाल बाहर घूमण दे लई गए अते रात नूं घर आके खाना भी खादा। कुछ समय बाद उन्हां तिन्नां दी हालत कुछ अजिही विगड़ी कि उन्हां नूं हस्पताल ले जाण दी नौबत आ गई। कुछ ही घंटियां दे विच करीब 20 साल दा गुरसेवक सिंह दम तोड़ जांदा है, जदों कि उसका भरा गुरप्रीत सिंह अते भूआ दा लड़का अजय अजे भी जिंदगी दे लई लड़ रहे ने। मृतक नौजवान गुरसेवक सिंह दा संस्कार पिंड जवंदा कला विखे कर दिता गया, जिथे कि माँ बाप समेत पूरे पिंड का ही रो रो के बुरा हाल सी। इस मौके पर पिंड वासी सुखदेव सिंह दे वल्लों दस्या गया कि किस तरह के नाल समुचा पिंड इस कीर्ति की मदद दे लई अगे आया है अते बाकी दियां समाजिक संस्थावां समेत सरकार नूं भी इस परिवार की बाह फड़न दे लई आख्या गया। ਕਿੱਥੇ ਗਏ ਸੀਗੇ? ਪੱਟੀ ਗਏ ਹਾਂਜੀ। ਜਿਹੜੇ ਬੇਟੇ ਦੀ ਵਿਆਹ ਕਿੰਨੇ ਸਾਲਾਂ ਦਾ ਸੀਗਾ? ਉਹ ਵਿਆਹ ਹੀ ਦਾ ਕੁਆਰਾ ਹੈ। ਉਹ 20 ਸਾਲਾਂ ਦਾ ਕੁਆਰਾ ਜੀ। ਔਰ ਦੂਸਰਾ? ਦੂਸਰਾ 16 ਸਾਲਾਂ ਦਾ। ਕੀ ਮੰਗ ਕਰਦੇ ਜੀ? ਮੈਂ ਪਤਾ ਸਮੇਂ ਬਾਅਦ ਦਾ ਮੇਰੀ ਕੀ ਜਾ ਰਹੇ ਦੋ ਬੇਟੇ ਗਏ ਵਰਨੇ ਗਏ ਕਿੱਥੇ ਗਏ ਸੀਗੇ? ਪੱਟੀ ਗਏ ਹਾਂਜੀ। ਜਿਹੜੇ ਬੇਟੇ ਦੀ ਮੌਤ ਹੋਈ ਆ ਕਿੰਨੇ ਸਾਲਾਂ ਦਾ ਸੀਗਾ? ਉਹ ਵਿਆਹ ਹੀ ਦਾ ਕੁਆਰਾ ਹੈ। ਉਹ 20 ਸਾਲਾਂ ਦਾ ਕੁਆਰਾ ਜੀ। ਔਰ ਦੂਸਰਾ? ਦੂਸਰਾ 16 ਸਾਲਾਂ ਦਾ। ਕੀ ਮੰਗ ਕਰਦੇ ਜੀ? ਮੈਂ ਪਤਾ ਸਮੇਂ ਬਾਅਦ ਦਾ ਮੇਰੀ ਆਪਣਾ ਹੋ ਗਿਆ।
ਮੇਰਾ ਨਾਮ ਜੀ ਸੁਖਦੇਵ ਸਿੰਘ ਜਵੰਦਾ। ਇਹ ਅਸੀਂ ਅੱਜ ਪਿੰਡ ਜਵੰਦਾ ਕਲਾਂ ਜ਼ਿਲ੍ਹਾ ਤਰਨ ਤਾਰਨ ਦੇ ਸ਼ਮਸ਼ਾਨ 'ਚ ਖੜ੍ਹੇ ਹਾਂ। ਨਾਲ ਮੇਰੇ ਮੌਜੂਦਾ ਸਰਪੰਚ ਸਰਜਿੰਦਰ ਸਿੰਘ ਜੀ, ਮੈਂਬਰ ਸਾਹਿਬ ਛਪਾਲ ਸਿੰਘ ਜੀ ਦੇ ਹੋਰ ਨਗਰ ਦੇ ਜਿਹੜੇ ਬਹੁਤ ਵਾਰ ਸੱਜਣ ਖੜ੍ਹੇ, ਅੱਜ ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਇੱਥੇ ਖੜ੍ਹੇ ਹਾਂ। ਸਾਡਾ ਵੀਰ ਇੱਕ ਕਿਰਤੀ ਪਰਿਵਾਰ ਦੇ ਵਿੱਚੋਂ ਅੱਜ ਉਹਨਾਂ ਕੋਈ ਰਿਸ਼ਤੇਦਾਰੀ ਦੇ ਵਿੱਚ ਗਏ ਸੀ, ਉੱਥੇ ਕੋਈ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਦੋ ਸਕੇ ਭਰਾ ਸੀ ਅਤੇ ਇੱਕ ਨਾਲ ਭੂਆ ਦਾ ਲੜਕਾ ਸੀ, ਅਤੇ ਜਿਹੜਾ ਇਹ ਨੌਜਵਾਨ ਆ ਜਿਹਦੀ 4-5 ਘੰਟੇ ਬਾਅਦ ਖਾਣ ਤੋਂ ਬਾਅਦ ਇੱਕ ਐਮਰਜੈਂਸੀ ਦੇ ਵਿੱਚ ਇਸ ਵੇਲੇ ਹੋਸਪਿਟਲ ਦੇ ਵਿੱਚ ਆ, ਉਹ ਵੀ ਬਹੁਤ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਅਤੇ ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਬਹੁਤ ਜ਼ਿਆਦਾ ਮਾੜੀ ਆ, ਕਿਰਤੀ ਪਰਿਵਾਰ ਆ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਇਹ ਅਸੀਂ ਇੱਥੋਂ ਗੁਹਾਰ ਲਾਉਂਦੇ ਹਾਂ, ਬੇਨਤੀ ਕਰਦੇ ਹਾਂ ਕਿ ਇੱਕ ਤਾਂ ਇਸਦੀ ਜਿਹੜੀ ਜਾਂਚ ਕਰਕੇ ਪਤਾ ਲੱਗੇ ਕਿ ਕਿਹੜੀ ਜ਼ਹਿਰੀਲੀ ਚੀਜ਼ ਜਿਹੜੀ ਆ, ਇੱਦਾਂ ਦੀ ਮੈਡੀਕਲ ਰਿਪੋਰਟ ਜਿਹੜੀ ਘੋਖ ਕੀਤੀ ਜਾਵੇ। ਇੱਕ ਇਸ ਪਰਿਵਾਰ ਦੀ ਜਿਹੜੀ ਆ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਅਤੇ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਸਕਦੀ ਆ। ਇਸ ਵੇਲੇ ਜਿਹੜਾ ਦੂਜਾ ਲੜਕਾ, ਦੋ ਲੜਕੇ ਆ ਹੋਸਪਿਟਲ ਦੇ ਵਿੱਚ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਉਹਨਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਆ ਵੱਧ ਤੋਂ ਵੱਧ। ਅਸੀਂ ਇਹੋ ਹੀ ਸਮੁੱਚੇ ਜਿਹੜੇ ਪੰਜਾਬੀਆਂ ਨੂੰ, ਸਮੁੱਚੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਨਗਰ ਦੇ ਮੋਹਤਬਾਰ ਹੋਣ ਦੇ ਨਾਤੇ ਵੀ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਅਸੀਂ ਵੀ ਜਿੰਨੀ ਯੋਗੇ ਹੈਗੇ ਅਸੀਂ ਪਿੰਡ ਵੱਲੋਂ, ਨਗਰ ਵੱਲੋਂ ਵੀ ਕਰਾਂਗੇ ਅਤੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਜਿਹੜੇ ਸੱਜਣ ਸੇਵਾ ਕਰਦੇ ਆ, ਇਹ ਬਹੁਤ ਵੱਡੀ ਇੱਕ ਜਿਹੜੀ ਸੇਵਾ ਕਰਨ ਦੀ ਇੱਥੇ ਲੋੜ ਆ, ਇਸ ਪਰਿਵਾਰ ਦੀ ਜਿਹੜੀ ਆ ਸਹਾਇਤਾ ਕਰਨੀ ਚਾਹੀਦੀ। ਕਿੰਨੀ ਨੌਜਵਾਨ ਦੀ ਉਮਰ ਸੀ ਅਤੇ ਇਹ ਸਾਰਾ 18 ਸਾਲ ਦੀ ਉਮਰ ਸੀ ਜੀ ਨੌਜਵਾਨ ਦੀ, ਅਜੇ ਕੁਆਰਾ ਸੀ। ਬਹੁਤ ਹੀ ਜਿਹੜੀ ਦੁਖਦਾਈ ਜਿਹੜੀ ਇਹ ਘਟਨਾ ਵਾਪਰੀ ਅੱਜ ਖਾਣ ਤੋਂ ਬਾਅਦ ਇੱਕ ਐਮਰਜੈਂਸੀ ਦੇ ਵਿੱਚ ਇਸ ਵੇਲੇ ਹੋਸਪਿਟਲ ਦੇ ਵਿੱਚ ਆ, ਉਹ ਵੀ ਬਹੁਤ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਅਤੇ ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਬਹੁਤ ਜ਼ਿਆਦਾ ਮਾੜੀ ਆ, ਕਿਰਤੀ ਪਰਿਵਾਰ ਆ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਇਹ ਅਸੀਂ ਇੱਥੋਂ ਗੁਹਾਰ ਲਾਉਂਦੇ ਹਾਂ, ਬੇਨਤੀ ਕਰਦੇ ਹਾਂ ਕਿ ਇੱਕ ਤਾਂ ਇਸਦੀ ਜਿਹੜੀ ਜਾਂਚ ਕਰਕੇ ਪਤਾ ਲੱਗੇ ਕਿ ਕਿਹੜੀ ਜ਼ਹਿਰੀਲੀ ਚੀਜ਼ ਜਿਹੜੀ ਆ, ਇੱਦਾਂ ਦੀ ਮੈਡੀਕਲ ਰਿਪੋਰਟ ਜਿਹੜੀ ਘੋਖ ਕੀਤੀ ਜਾਵੇ। ਇੱਕ ਇਸ ਪਰਿਵਾਰ ਦੀ ਜਿਹੜੀ ਆ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਅਤੇ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਸਕਦੀ ਆ। ਇਸ ਵੇਲੇ ਜਿਹੜਾ ਦੂਜਾ ਲੜਕਾ, ਦੋ ਲੜਕੇ ਆ ਹੋਸਪਿਟਲ ਦੇ ਵਿੱਚ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਉਹਨਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਆ ਵੱਧ ਤੋਂ ਵੱਧ। ਅਸੀਂ ਇਹੋ ਹੀ ਸਮੁੱਚੇ ਜਿਹੜੇ ਪੰਜਾਬੀਆਂ ਨੂੰ, ਸਮੁੱਚੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਨਗਰ ਦੇ ਮੋਹਤਬਾਰ ਹੋਣ ਦੇ ਨਾਤੇ ਵੀ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ